अस्सलाम वालेकुम व्यूअर्स, मैं राशिद भट्ट सतरंगी दुनिया पंजाबी यूट्यूब चैनल तो ਤੁਹਾਡੀ ਖਿਦਮਤ 'ਚ ਇੱਕ ਹੋਰ ਨਵੀਂ ਵੀਡੀਓ ਲੈ ਕੇ ਹਾਜ਼ਰ ਹਾਂ। ਉਮੀਦ ਹੈ ਕਿ ਤੁਸੀਂ ਮੇਰੀ ਅੱਜ ਦੀ ਕੋਸ਼ਿਸ਼ ਨੂੰ ਵੀ ਪਸੰਦ ਕਰੋਗੇ। ਅੱਜ ਮੈਂ ਤੁਹਾਨੂੰ ਇੱਕ ਨਵੇਂ ਖੂਬਸੂਰਤ ਤੇ ਪਾਕਿਸਤਾਨ ਦੇ ਬੇਲੀ ਮੁਲਕ ਤੁਰਕੀ ਦੀ ਸੈਰ ਕਰਾਵਾਂਗਾ। ਤੇ ਫਿਰ ਪਹਿਲੇ ਵਾਂਗ ਅੱਜ ਵੀ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਘੰਟੀ ਦਾ ਬਟਨ ਵੀ ਦਬ ਦਿਓ। ਤੁਸੀਂ ਜੇ ਇਹੋ ਹੀ ਵੀਡੀਓ ਉਰਦੂ ਵਿੱਚ ਸੁਣਨਾ ਚਾਹੁੰਦੇ ਹੋ ਤੇ ਥੱਲੇ ਡਿਸਕ੍ਰਿਪਸ਼ਨ 'ਚ ਲਿੰਕ ਨੂੰ ਕਲਿੱਕ ਕਰੋ ਤੇ ਉਰਦੂ ਵਾਲੀ ਇਹੋ ਹੀ ਫਿਲਮ ਲੱਗ ਜਾਏਗੀ। ਅੱਜ ਮੈਂ ਤੁਹਾਨੂੰ ਤੁਰਕੀ ਦੀ ਸੈਰ ਕਰਾਵਾਂਗਾ ਤੇ ਇਸ ਮੁਲਕ ਦੀ ਹਿਸਟਰੀ ਵੀ ਦੱਸਾਂਗਾ। ਮਿੱਤਰੋ, ਅੱਜ ਮੈਂ ਤੁਹਾਨੂੰ ਤੁਰਕੀ ਬਾਰੇ ਦੱਸਣਾ ਚਾਹੁੰਦਾ ਵਾਂ ਕਿ ਇਹ ਇਲਾਕਾ ਸਭ ਤੋਂ ਪਹਿਲਾਂ ਆਬਾਦ ਹੋਣ ਵਾਲੇ ਇਲਾਕਿਆਂ 'ਚੋਂ ਇੱਕ ਹੈ। ਤੁਰਕੀ ਦਾ ਜ਼ਿਆਦਾਤਰ ਹਿੱਸਾ ਜਜ਼ੀਰਾਨੁਮਾ ਅਨਾਤੋਲੀਆ 'ਤੇ ਮੁਸ਼ਤਮਿਲ ਹੈ। ਇਸ ਜਜ਼ੀਰੇ 'ਤੇ 7500 ਸਾਲ ਪੁਰਾਣੇ ਜ਼ਿੰਦਗੀ ਦੇ ਨਿਸ਼ਾਨ ਵੀ ਮਿਲੇ ਨੇ, ਜਿਨ੍ਹਾਂ ਨੂੰ ਵਰਲਡ ਹੈਰੀਟੇਜ ਸਾਈਟ ਵਿੱਚ ਵੀ ਸ਼ਾਮਲ ਕੀਤਾ ਗਿਆ ਹੈ। ਜੇ ਅਸੀਂ ਤੁਰਕੀ ਦੇ ਹਾਸ ਤੇ ਤਾਰੀਖੀ ਦੌਰ ਦੀ ਗੱਲ ਕਰੀਏ ਤੇ ਤੁਰਕੀ ਨੂੰ 334 ਕਬਲ ਮਸੀਹ 'ਚ ਯੂਨਾਨ ਦੇ ਸਿਕੰਦਰ ਆਜ਼ਮ ਨੇ ਫਤਹ ਕਰ ਲਿਆ ਸੀ ਤੇ ਉਹਦੀ ਮੌਤ ਤੋਂ ਬਾਅਦ ਇਹਦੇ ਪਿੱਛੇ ਆਉਣ ਵਾਲੇ ਇਹਨੂੰ ਸਾਂਭ ਨਾ ਸਕੇ ਤੇ ਇਹ ਸਲਤਨਤ ਟੋਟਿਆਂ 'ਚ ਵੰਡੀ ਗਈ। ਇੱਥੇ 1 ਨਵੰਬਰ 1922 'ਚ ਤਰਕਸ਼ ਪਾਰਲੀਮੈਂਟ ਨੇ 623 ਸਾਲ ਪੁਰਾਣੀ ਸਲਤਨਤ ਉਸਮਾਨੀਆ ਨੂੰ ਖਤਮ ਕਰ ਦਿੱਤਾ ਤੇ 24 ਜੁਲਾਈ 1923 'ਚ ਲਵਾਜ਼ਨਾ ਮਾਇਦੇ ਦੇ ਸ਼ਿਕ ਨਾਲ ਰਿਪਬਲਿਕ ਆਫ ਤੁਰਕੀ ਦਾ ਵਜੂਦ ਬਣਿਆ। ਇਹਦੀਆਂ ਸ਼ਿਕਾਂ ਦੇ ਮੁਤਾਬਕ ਤੁਰਕੀ ਤੇ ਯੂਨਾਨੀਆਂ ਦੇ ਵਿੱਚ ਬੰਦਿਆਂ ਨੂੰ ਅਦਲੀ ਬਦਲੀ ਕਰਨ ਦਾ ਫੈਸਲਾ ਹੋਇਆ। 3,80,000 ਮੁਸਲੇ ਯੂਨਾਨ ਤੋਂ ਤੁਰਕੀ ਵਿੱਚ ਆਏ। ਮੁਸਤਫਾ ਕਮਾਲ ਇੱਥੋਂ ਦੇ ਪਹਿਲੇ ਸਦਰ ਬਣੇ। ਜਦੋਂ ਕਮਾਲ ਅਤਾਤੁਰਕ ਨੇ ਆਜ਼ਾਦੀ ਦੀ ਜੰਗ ਜਿੱਤੀ ਤੇ ਉਹਨੇ ਤੁਰਕੀ ਨੂੰ ਇੱਕ ਸੈਕੂਲਰ ਮੁਲਕ ਬਣਾ ਦਿੱਤਾ। ਇਸਲਾਮ ਤੇ ਖਿਲਾਫਤ ਵੱਲੋਂ ਮੂੰਹ ਮੋੜ ਲਿੱਤਾ। ਲੋਜ਼ਾਨਾ ਦੀ ਪੰਚਾਇਤੀ ਦੇ ਮੁਤਾਬਕ ਇੱਥੋਂ ਲੰਘਣ ਵਾਲੇ ਕਿਸੇ ਬਰੀ ਜਹਾਜ਼ ਤੋਂ ਤੁਰਕੀ ਟੈਕਸ ਨਹੀਂ ਲੈ ਸਕੇਗਾ। ਇਸ ਮਾਇਦੇ ਨੂੰ ਸਵਿਟਜ਼ਰਲੈਂਡ ਦੇ ਸ਼ਹਿਰ ਲੋਜ਼ਾਨਾ 'ਚ ਦਸਤਖਤ ਕੀਤਾ ਗਿਆ ਤੇ ਇਹਦਾ ਨਾਂ ਇਸ ਲਈ ਲੋਜ਼ਾਨਾ ਮਾਇਦਾ ਰੱਖਿਆ ਗਿਆ। 29 ਅਕਤੂਬਰ 1923 ਨੂੰ ਤੁਰਕੀ ਆਜ਼ਾਦ ਹੋ ਗਿਆ ਤੇ ਪੂਰੀ ਦੁਨੀਆ ਨੇ ਇਹਨੂੰ ਮੰਨ ਵੀ ਲਿਆ। ਇਹ ਦਿਨ ਤੁਰਕੀ ਦਾ ਕੌਮੀ ਦਿਨ ਮੰਨਿਆ ਜਾਂਦਾ ਹੈ। ਤੁਰਕੀ ਦਾ ਰਕਬਾ 7,83,356 ਕਿਲੋਮੀਟਰ ਹੈ। ਇਹਦੇ ਦੋ ਹਿੱਸੇ ਨੇ, ਇੱਕ ਹਿੱਸਾ ਏਸ਼ੀਆ 'ਚ ਤੇ ਬਾਕੀ ਜਿਹੜਾ ਥੋੜਾ ਹਿੱਸਾ ਵੇ ਉਹ ਯੂਰਪ 'ਚ ਹੈਗਾ ਏ। ਬੋਸਫੋਰਸ ਦਾ ਪੁਲ ਇਸਤੰਬੁਲ 'ਚ। ਇਹਦੀ ਅਨੋਖੀ ਗੱਲ ਇਹ ਵੇ ਕਿ ਇਹ ਯੂਰਪ ਨੂੰ ਏਸ਼ੀਆ ਨਾਲ ਮਿਲਾਉਂਦਾ ਏ। ਤੁਰਕੀ ਤੇ ਇੱਕ ਵਾਰੀ ਇਹੋ ਜਿਹਾ ਟਾਈਮ ਵੀ ਆਇਆ ਕਿ ਇੱਥੋਂ ਦੇ ਲੋਕ ਇਹਨੂੰ ਯੂਰਪ ਬਣਾਉਣ ਤੇ ਤੁਲ ਗਏ। ਇਹਨਾਂ ਨੇ ਇੱਥੇ ਪਰਦਾ ਕਰਨ ਤੇ ਵੀ ਪਾਬੰਦੀ ਲਗਾ ਦਿੱਤੀ। 1992 'ਚ ਤੈਯਬ ਉਰਦਗਾਨ ਇਸਤੰਬੁਲ ਦੇ ਨਾਜ਼ਮ ਬਣੇ ਤੇ ਲੋਕਾਂ 'ਚ ਬਹੁਤ ਮਸ਼ਹੂਰ ਹੋ ਗਏ। 1902 ਵਿੱਚ ਉਰਦਗਾਨ ਨੇ ਸਿਆਸਤਦਾਨਾਂ ਨਾਲ ਮਿਲ ਕੇ ਆਪਣੀ ਹਕੂਮਤ ਬਣਾਉਣ ਦੀ ਕੋਸ਼ਿਸ਼ ਕੀਤੀ, ਪਰ 1998 'ਚ ਕੀਤੀ ਗਈ ਉਹਦੀ ਮੁਸਲਮਾਨਾਂ ਦੇ ਹੱਕ 'ਚ ਤਕਰੀਰ ਉਹਦੀ ਰਾਹ ਦਾ ਰੋੜਾ ਬਣ ਗਈ। ਮਜਬੂਰਨ ਅਬਦੁੱਲਾ ਗੁਲ ਨੂੰ ਵਜ਼ੀਰ ਆਜ਼ਮ ਬਣਾ ਦਿੱਤਾ ਗਿਆ, ਜਿਨੇ ਆਇਨ ਵਿੱਚ ਰੱਦੋ-ਬਦਲ ਕਰਨ ਤੋਂ ਬਾਅਦ ਅਸਤੀਫਾ ਦਿੱਤਾ ਤੇ ਤੈਯਬ ਉਰਦਗਾਨ ਤੁਰਕੀ ਦੇ ਵਜ਼ੀਰ ਆਜ਼ਮ ਬਣ ਗਏ। ਤੁਰਕੀ ਦਾ ਬਾਰਡਰ ਈਰਾਨ, ਇਰਾਕ, ਗਰੀਸ, ਅਜ਼ਰਬਾਈਜਾਨ ਤੇ ਬਲਗਾਰੀਆ ਨਾਲ ਮਿਲਦਾ ਹੈ। ਇੱਥੋਂ ਦੀ 70% ਅਕਸਰੀਅਤ ਤੁਰਕਿਸ਼ ਹੈ ਤੇ 15 ਤੋਂ 20% ਕੁਰਦ ਨੇ। ਅਨਕਰਾ ਸ਼ਹਿਰ ਇਹਦਾ ਦਾਰੁਲ ਖਲਾਫਾ ਹੈ। ਤੇ ਇਹਦਾ ਸਭ ਤੋਂ ਵੱਡਾ ਸ਼ਹਿਰ ਇਸਤੰਬੁਲ ਹੈ।
ਤੁਰਕੀ ਦੇ ਸੈਰ ਸਪਾਟਿਆਂ 'ਚ ਹਰ ਸਾਲ ਵਾਧਾ ਹੁੰਦਾ ਜਾਂਦਾ ਹੈ, ਜਿਹਦਾ ਇਹਦੀ ਮਈਸ਼ਤ ਦੇ ਉੱਤੇ ਬਹੁਤ ਮਜ਼ਬੂਤ ਅਸਰ ਹੁੰਦਾ ਹੈ। ਤੁਰਕੀ 'ਚ ਬਹੁਤ ਸਾਰੇ ਤਾਰੀਖੀ ਮਕਾਮਾਤ ਦੇ ਇਲਾਵਾ ਤਾਰੀਖੀ ਰਿਜ਼ੋਰਟਸ ਵੀ ਨੇ। ਸੈਰ ਸਪਾਟੇ ਕਰਨ ਵਾਲੇ ਬਹੁਤ ਸਾਰੇ ਲੋਕ ਇੱਥੇ ਆਉਂਦੇ ਨੇ। ਇੱਥੋਂ ਦੇ ਲੋਕ ਆਪਣੀ ਹਰ ਤਰ੍ਹਾਂ ਦੀ ਸਕਾਫਤ ਨੂੰ ਪਹਿਲੇ ਨੰਬਰ 'ਤੇ ਰੱਖਦੇ ਨੇ। ਗ੍ਰੈਂਡ ਬਾਜ਼ਾਰ ਜਿਹੜਾ ਦੁਨੀਆ ਦਾ ਸਭ ਤੋਂ ਵੱਡਾ ਬਾਜ਼ਾਰ ਹੈ ਇੱਥੇ ਹੀ ਹੈ। ਦੁਨੀਆ ਦੀ ਤੀਸਰੀ ਵੱਡੀ ਮਸਜਿਦ ਹਾਜੀਆ ਸੋਫੀਆ ਮਸਜਿਦ ਇੱਥੇ ਹੀ ਹੈ। ਦੁਨੀਆ ਦੀ 6ਵੇਂ ਨੰਬਰ ਦੀ ਨੀਲੀ ਮਸਜਿਦ ਸੁਲਤਾਨ ਅਹਿਮਦ ਬਹੁਤ ਖੂਬਸੂਰਤ ਹੈ। ਤੇ 1616 'ਚ ਇਹ ਨੀਲੀ ਮਸਜਿਦ ਨੂੰ ਸੁਲਤਾਨ ਅਹਿਮਦ ਦੇ ਦੌਰ ਦੇ ਵਿੱਚ ਬਣਾਇਆ ਗਿਆ। ਇਹਦੇ ਨੀਲੇ ਮਾਰਬਲ ਦੀਆਂ ਦੀਵਾਰਾਂ ਰਾਤ ਨੂੰ ਖੂਬਸੂਰਤ ਮੰਜ਼ਰ ਪੇਸ਼ ਕਰਦੀਆਂ ਨੇ। ਤੁਰਕੀ ਪਾਕਿਸਤਾਨ ਦਾ ਹਰ ਚੰਗੇ ਬੁਰੇ ਵੇਲੇ ਦਾ ਸਾਥੀ ਹੈ। ਪਾਕਿਸਤਾਨ ਦੇ ਵੱਡੇ ਵੱਡੇ ਮਨਸੂਬੇ ਇਹਦੇ ਤਾਵਨ ਨਾਲ ਬਣੇ, ਜਿਹਦੇ 'ਚ ਮੈਟਰੋ ਬੱਸ ਵੀ ਸ਼ਾਮਿਲ ਹੈ। ਕਸ਼ਮੀਰ ਤੇ ਫਲਸਤੀਨ ਲਈ ਉਰਦਗਾਨ ਦੇ ਬਿਆਨਾਤ ਨੂੰ ਪੂਰੀ ਮੁਸਲਿਮ ਦੁਨੀਆ ਕਦਰ ਦੀ ਨਿਗਾਹ ਨਾਲ ਤੱਕਦੀ ਹੈ। ਹਾਲੇ ਬਹੁਤ ਸਾਰੀਆਂ ਗੱਲਾਂ ਤੇ ਹੋਰ ਇਲਾਕੇ ਵੀ ਨੇ ਜਿਨ੍ਹਾਂ ਨੂੰ ਮੈਂ ਤੁਹਾਡੇ ਸਾਹਮਣੇ ਦੱਸਣਾ ਚਾਹੁੰਦਾ ਵਾਂ, ਪਰ ਇੱਕ ਫਿਲਮ 'ਚ ਇਹ ਨਾਮੁਮਕਿਨ ਹੈ। ਤੇ ਮਿੱਤਰੋ, ਜੇ ਜ਼ਿੰਦਗੀ ਰਹੀ ਤੇ ਬਹੁਤ ਜਲਦੀ ਤੁਹਾਨੂੰ ਆਪਣੀ ਇਸ ਵੀਡੀਓ ਦਾ ਦੂਸਰਾ ਹਿੱਸਾ ਬਣਾ ਕੇ ਵਿਖਾਵਾਂਗਾ। ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ ਹੈ ਤੇ ਲਾਈਕ ਤੇ ਕਮੈਂਟ ਕਰਨਾ, ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਨਾ ਤੇ ਨਾਲੇ ਘੰਟੀ ਦੇ ਬਟਨ ਵੀ ਦਬ ਦੇਣਾ। ਜ਼ਿੰਦਗੀ ਰਹੀ ਤੇ ਅਗਲੀ ਵੀਡੀਓ 'ਚ ਤੁਹਾਡੀ ਖਿਦਮਤ ਲਈ ਜ਼ਰੂਰ ਹਾਜ਼ਰ ਹੋਵਾਂਗਾ। ਅੱਲਾ ਬੇਲੀ।